ਸਕਾਲਰਸ਼ਿਪ ਜਿਹੜੀ ਦਿੰਦੇ ਹਾਂ ਉਹ 20 ਤੋਂ 30 ਸਾਲ ਦੀ ਉਮਰ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦਿੰਦੇ ਹਾਂ ਪਰ ਜਿਹੜੀ ਇਹ ਫੈਲੋਸ਼ਿਪ ਹੈ ਇਹ ਉਸ ਤੋਂ ਉੱਪਰ ਦਾ ਜਿਹੜੇ ਹੋਰ ਸੀਨੀਅਰਿਟੀ ਦੇ ਲੈਵਲ 'ਤੇ ਆ ਜਾਂਦੇ ਨੇ ਜਿਨ੍ਹਾਂ ਦਾ ਕੰਮ ਥੋੜ੍ਹਾ ਜਿਹਾ ਪੱਕ ਜਾਂਦਾ ਥੋੜ੍ਹਾ ਜਿਹਾ ਹੋਰ ਮੈਚੋਰ ਹੋ ਜਾਂਦਾ ਜਿਨ੍ਹਾਂ ਦਾ ਐਕਸਪੀਰੀਅੰਸ ਵੀ ਲੰਬਾ ਹੁੰਦਾ ਅਤੇ ਉਹਨਾਂ ਨੂੰ ਫਰਦਰ ਰਿਸਰਚ ਦੀ ਲੋੜ ਹੁੰਦੀ ਹੈ ਪੰਜਾਬ ਦੇ ਬਹੁਤ ਹੀ ਮਸ਼ਹੂਰ ਅੰਤਰਰਾਸ਼ਟਰੀ ਪੱਧਰ ਦੇ ਕਲਾਕਾਰ ਸੋਹਨ ਕਾਦਰੀ ਉਹਨਾਂ ਦੀ ਫਾਊਂਡੇਸ਼ਨ ਇੱਕ ਬਣੀ ਹੋਈ ਹੈ ਯਾਦ ਦੇ ਵਿੱਚ ਉਹ ਫਾਊਂਡੇਸ਼ਨ ਉਹਨਾਂ ਦੀ ਬੇਟੀ ਪੂਰਵੀ ਕਾਦਰੀ ਚਲਾਉਂਦੀ ਹੈ ਜਿਹੜੀ ਕੈਨੇਡਾ ਰਹਿੰਦੀ ਹੈ ਉਹ ਸਾਨੂੰ ਫੰਡਿੰਗ ਕਰਦੇ ਸੀਗੇ ਸੋਹਨ ਕਾਦਰੀ ਜੀ ਦੇ ਨਾਂ 'ਤੇ ਇਹ ਫੈਲੋਸ਼ਿਪ ਦੇਣ ਵਾਸਤੇ ਸਾਡੇ ਕੋਲ 27 ਐਪਲੀਕੇਸ਼ਨ ਆਈਆਂ 27 ਦੇ ਵਿੱਚੋਂ 17 ਨੂੰ ਅਸੀਂ ਪਰਸਨਲ 1-to-1 ਇੰਟਰਵਿਊ ਲਈ ਬੁਲਾਇਆ ਉਹਨਾਂ ਦੇ ਪੋਰਟਫੋਲੀਓ ਦੇਖੇ ਉਹਨਾਂ ਨਾਲ ਗੱਲਬਾਤ ਕੀਤੀ ਉਹ ਸਾਰਾ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਇਹਨਾਂ ਵਿੱਚੋਂ ਦੋ ਕਲਾਕਾਰਾਂ ਨੂੰ ਚੁਣਿਆ ਜਿਨ੍ਹਾਂ ਵਿੱਚ ਇੱਕ ਅਪਰਨੀਤ ਮਾਨ ਨੇ ਉਹ ਚੰਡੀਗੜ੍ਹ 'ਚ ਰਹਿੰਦੇ ਨੇ ਚੰਡੀਗੜ੍ਹ ਸ਼ਾਂਤੀ ਨਿਕੇਤਨ ਤੋਂ ਪੜ੍ਹੇ ਨੇ ਦੂਸਰੀ ਜਿਹੜੀ ਫੈਲੋਸ਼ਿਪ ਹੈ ਉਹ ਪੰਜਾਬ ਲਲਿਤ ਕਲਾ ਅਕੈਡਮੀ ਵੱਲੋਂ ਸਪੋਂਸਰ ਕਰਕੇ ਗੁਰਪ੍ਰੀਤ ਨੂੰ ਵੀ ਦਿੱਤੀ ਹੈ ਇਹ ਦੋਨੋਂ ਗੁਰਪ੍ਰੀਤ ਜਿਹੜਾ ਇਹ ਕਾਲਜ ਆਫ ਆਰਟ ਦਾ ਪੜ੍ਹਿਆ ਹੋਇਆ ਚੰਡੀਗੜ੍ਹ ਦਾ ਹਲੇ MFA ਦਾ ਇਹਨੇ ਇਗਜ਼ਾਮ ਦਿੱਤਾ ਛੋਟਾ ਜਿਹਾ ਪਿੰਡ ਭੱਟੀਆਂ ਕਲਾਂ ਤੋਂ ਉੱਠ ਕੇ ਇੱਥੇ ਆਉਣਾ ਅਤੇ ਆਪਣੇ ਆਪ ਨੂੰ ਐਡੇ ਵੱਡੇ ਲੈਵਲ 'ਤੇ ਇਸਟੈਬਲਿਸ਼ ਕਰਨਾ ਇਹਦਾ ਕੰਮ ਤੁਹਾਡੇ ਸਾਹਮਣੇ ਦੇਖਣ ਨੂੰ ਤੁਹਾਨੂੰ ਮਿਲ ਰਿਹਾ ਕਿ ਸਾਨੂੰ ਮਾਣ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹੋਣ ਹਰ ਕਲਾਕਾਰ ਪੈਦਾ ਹੋ ਰਹੇ ਨੇ ਜੋ ਮੇਰੇ ਵਰਕ ਨੇ ਉਹਨਾਂ ਵਿੱਚ ਮੈਂ ਮਿੱਟੀ ਵੀ ਯੂਜ਼ ਕੀਤੀ ਆ ਜਿਹੜੀ ਸਾਡੇ ਘਰਾਂ ਵਿੱਚ ਆਮ ਮਿਲਦੀ ਆ ਅਤੇ ਮੇਰੇ ਵਰਕ ਦੇ ਵਿੱਚ ਮੈਂ ਚਾਰਕੋਲ ਯੂਜ਼ ਕੀਤਾ ਚਾਰਕੋਲ ਨੂੰ ਮਤਲਬ ਜਿਹਨੂੰ ਅਸੀਂ ਕੋਲਾ ਕਹਿ ਦਿੰਦੇ ਹਾਂ ਜਿਹੜੇ ਸਾਡੇ ਚੁੱਲ੍ਹਿਆਂ ਵਿੱਚ ਆਮ ਦੇਖਿਆ ਜਾਂਦਾ ਤਾਂ ਮੇਰੇ ਮਾਇੰਡ ਦੇ ਵਿੱਚ ਚੱਲਦਾ ਸੀ ਕਿ ਮੈਂ ਜਦੋਂ ਛੋਟਾ ਹੁੰਦਾ ਕੁਛ ਡਰਾਅ ਕਰਦਾ ਸੀ ਕੰਧਾਂ ਦੇ ਉੱਤੇ ਤਾਂ ਉਹ ਜਿਹੜੀਆਂ ਕੰਧਾਂ ਨੇ ਉਹ ਗਿਆਨ ਵੱਲ ਜਾ ਰਹੀਆਂ ਨੇ ਇੱਕ ਸਿੰਬੋਲਿਕ ਕ੍ਰੀਏਟ ਕੀਤਾ ਸੀ ਮੈਂ ਕਿ ਉਹ ਗਿਆਨ ਵੱਲ ਜਾ ਰਹੀਆਂ ਅਤੇ ਬੱਚਾ ਉਹ ਗਿਆਨ ਨੂੰ ਤੁਸੀਂ ਦੇਖਿਆ ਹੋਊਗਾ ਆਪਣੇ ਵੱਲ ਖਿੱਚ ਰਿਹਾ ਥਰੂ ਦਿਸ ਫੈਲੋਸ਼ਿਪ ਐਂਡ ਥਰੂ ਆਲ ਦ ਥਿੰਗਸ ਜਿਹੜਾ ਹੋ ਰਹੀਆਂ ਨੇ ਚੰਡੀਗੜ੍ਹ 'ਚ ਕਾਇੰਡ ਆਫ ਐਗਜੀਬਿਸ਼ਨਸ ਦੈਟ ਆਰ ਕਮਿੰਗ ਜਿਹੜੇ ਯੰਗ ਆਰਟਿਸਟ ਨੂੰ ਸਪੋਰਟ ਮਿਲ ਰਹੀ ਹੈ ਜਿਹੜੇ ਸਟੂਡੀਓਜ਼ ਖੁੱਲ੍ਹੇ ਨੇ ਜਿਹੜੀ ਗੈਲਰੀ ਹੁਣ ਜਿੱਦਾਂ ਕੀਤੀ ਹੈ ਸਰ ਨੇ ਮਿਸਟਰ ਮੰਨਾ ਸਰ ਨੇ ਇੰਨਾ ਜ਼ਿਆਦਾ ਕੰਮ ਹੋ ਰਿਹਾ ਅਤੇ ਮੈਨੂੰ ਲੱਗ ਰਿਹਾ ਕਿ ਹੁਣ ਮੈਂ ਆਪਣੇ ਸ਼ੈਲ ਤੋਂ ਨਿਕਲ ਕੇ ਹੁਣ ਆਈ ਐਮ ਗੈਟਿੰਗ ਪਾਰਟ ਆਫ ਦਿਸ